ਤੁਸੀਂ ਜਦੋਂ ਟਾਪ ਲੈਂਗਾਂ ਪਾਉਣੀ ਨਾ ਟਰੈਕਟਰ ਦੀਆਂ ਇਹਦੇ ਵਿੱਚ ਟਾਪ ਲੈਂਗਾਂ ਪੈ ਕੇ ਇਹਦੇ ਵਿੱਚ ਟਾਪ ਲੈਂਗ ਪੈਣੀ ਇਹ ਸਾਈਡ 'ਤੇ ਲੈਗਾਂ ਪੈ ਜਾਣੀਆਂ ਟਰੈਕਟਰ ਇਹਨੂੰ ਨੱਪ ਕੇ ਇਹਨੂੰ ਚਲਾਉਣਾ ਵਾ ਇਹ ਲੈਂਗਾਂ 'ਤੇ ਚੱਲਦੀ ਹੈ ਕੁੰਡੇ ਵਾਲੀ ਨਹੀਂ ਹੈਗੀ ਇਹਨੂੰ ਅਸੀਂ 16 ਤਵੇ ਦੇ ਵਿੱਚ ਬਣਾਇਆ ਜੇ ਅਤੇ ਜ਼ਿਆਦਾ ਦੋਸਤ ਕਿਸਾਨ ਦੋਸਤ ਇਹ ਕਹਿੰਦੇ ਆ ਜੀ ਕਿ ਸਾਨੂੰ ਸਸਤੀ ਚੀਜ਼ ਮਿਲੇ ਔਰ ਅੱਛੀ ਚੀਜ਼ ਮਿਲੇ ਛੋਟਾ ਵੱਡਾ ਅਲੱਗ ਕਰਨ ਤੋਂ ਬਾਅਦ ਇਹਨੂੰ ਹੱਬਾਂ ਪਈਆਂ ਹੋਈਆਂ ਅੱਠ ਸਾਈਡ ਦੇ ਇਹਦੇ ਬੈਰੰਗ ਚੱਲਦੇ ਪਏ ਨੇ ਅੱਗੇ ਪਿੱਛੇ ਕਰਕੇ ਹੱਬਾਂ ਦਾ ਜਿਹੜਾ ਵੀ ਕਸਟਮਰ ਆਉਂਦਾ ਉਹਨੂੰ ਅਸੀਂ ਸਮਝਾ ਵੀ ਦਈਦਾ ਜੀ ਅਤੇ ਇਹ ਜਿਹੜਾ ਉਹਨਾਂ ਜੀ ਜ਼ਿਆਦਾ ਰੇਤਲੇ ਇਲਾਕੇ ਦੇ ਵਿੱਚ ਵੀ ਚੱਲਦੀ ਹੈ ਉਹ ਫਿਰ ਜਿਹੜਾ ਜ਼ਿਆਦਾ ਕਿਸਾਨ ਦੋਸਤ ਜਿਹੜਾ ਵਾ ਅਫੋਰਡ ਨਹੀਂ ਕਰ ਸਕਦਾ ਵਾਲੀਕੁਮ ਸਲਾਮ ਜੀ ਆਬਦ ਭਾਈ ਕੀ ਹਾਲ ਜੀ ਠੀਕ ਅੱਲਾ ਦਾ ਸ਼ੁਕਰ ਜੀ ਮੈਂ ਖਲੀਫਾ ਮੁਦੱਸਰ ਬੋਲ ਰਿਹਾ ਉਗਾੜਾ ਤੋਂ ਖਲੀਫਾ ਅਫਜ਼ਲ ਜ਼ਰਈ ਇੰਡਸਟਰੀ ਖਲੀਫਾ ਅਫਜ਼ਲ ਜ਼ਰਈ ਇੰਡਸਟਰੀ ਅਤੇ ਖਲੀਫਾ ਮੁਦੱਸਰ ਜ਼ਰਈ ਇੰਡਸਟਰੀ ਦੋ ਵਰਕਸ਼ਾਪ ਅਲਹਮਦੁਲਿਲਾ ਉਗਾੜਾ ਦੇ ਵਿੱਚ ਲਾਰੀ ਅੱਡਾ ਦੇ ਕੋਲ ਹੀ ਲਾਰੀ ਅੱਡਾ ਦੇ ਬਿਲਕੁਲ ਨਜ਼ਦੀਕ ਹੈਗੇ ਜੀ ਆਬਦ ਭਾਈ ਅਸੀਂ ਇੱਕ ਨਵੀਂ ਚੀਜ਼ ਇੰਟਰਡਿਊਸ ਕਰਵਾ ਰਹੇ ਹਾਂ ਜੀ ਪੂਰੇ ਪਾਕਿਸਤਾਨ ਦੇ ਵਿੱਚ ਨਵੀਂ ਚੀਜ਼ ਇਹ ਇੰਟਰਡਿਊਸ ਕਰਵਾ ਰਹੇ ਹਾਂ ਕਿ ਇਹ ਜਿਹੜੀ ਅਸੀਂ ਹੈ ਨਾ ਅਸੀਂ ਹੁਣ ਡਿਸਕ ਹੈਰੋ ਬਣਾਈ ਹੈਗੀ ਡਿਸਕ ਹੈਰੋ ਦੀ ਡਿਮਾਂਡ ਜਿਵੇਂ ਜਿਵੇਂ ਵਕਤ ਆਉਂਦਾ ਜਾ ਰਿਹਾ ਵਾ ਕਿਸਾਨ ਲੋਕ ਜਿਹੜੇ ਹੈਗੇ ਨਾ ਉਹ ਕਹਿੰਦੇ ਕਿ ਅਸੀਂ ਜਿਹੜਾ ਵਾ ਕਿ ਘੱਟ ਤੋਂ ਘੱਟ ਖਰਚੇ ਦੇ ਵਿੱਚ ਸਾਡਾ ਕੰਮ ਹੋਵੇ ਇੱਕ ਤਾਂ ਅਸੀਂ ਡਿਸਕ ਹੈਰੋ ਨੂੰ ਹਲਕੇ ਵਜ਼ਨ ਦੇ ਵਿੱਚ ਬਣਾ ਦਿੱਤਾ ਇੱਕ ਅਤੇ ਦੂਸਰਾ ਛੋਟੇ ਤੋਂ ਛੋਟਾ ਟਰੈਕਟਰ ਵੀ ਚਲਾ ਸਕਦਾ ਰੇਤਲੀ ਜ਼ਮੀਨ ਦੇ ਵਿੱਚ ਬਹੁਤ ਅੱਛਾ ਵਰਕ ਕਰਦੀ ਹੈ ਇਹਦੇ ਵਿੱਚ ਤੁਸੀਂ ਜਦੋਂ ਟਾਪ ਲੈਂਗਾਂ ਪਾਉਣੀ ਨਾ ਟਰੈਕਟਰ ਦੀਆਂ ਇਹਦੇ ਵਿੱਚ ਟਾਪ ਲੈਂਗਾਂ ਪੈ ਕੇ ਇਹਦੇ ਵਿੱਚ ਟਾਪ ਲੈਂਗ ਪੈਣੀ ਇਹ ਸਾਈਡ 'ਤੇ ਲੈਗਾਂ ਪੈ ਜਾਣੀਆਂ ਟਰੈਕਟਰ ਇਹਨੂੰ ਨੱਪ ਕੇ ਇਹਨੂੰ ਚਲਾਉਣਾ ਵਾ ਇਹ ਲੈਂਗਾਂ 'ਤੇ ਚੱਲਦੀ ਹੈ ਕੁੰਡੇ ਵਾਲੀ ਨਹੀਂ ਹੈਗੀ ਇਹਨੂੰ ਅਸੀਂ 16 ਤਵੇ ਦੇ ਵਿੱਚ ਬਣਾਇਆ ਜੇ ਅਤੇ ਜ਼ਿਆਦਾ ਦੋਸਤ ਕਿਸਾਨ ਦੋਸਤ ਇਹ ਕਹਿੰਦੇ ਆ ਜੀ ਕਿ ਸਾਨੂੰ ਸਸਤੀ ਚੀਜ਼ ਮਿਲੇ ਔਰ ਅੱਛੀ ਚੀਜ਼ ਮਿਆਰੀ ਮਿਲੇ ਔਰ ਅਲਹਮਦੁਲਿਲਾ ਖਲੀਫਾ ਅਫਜ਼ਲ ਜ਼ਰਈ ਇੰਡਸਟਰੀ ਅਤੇ ਖਲੀਫਾ ਮੁਦੱਸਰ ਜ਼ਰਈ ਇੰਡਸਟਰੀ ਦੇ ਇਨਸ਼ਾਅੱਲਾ ਤੁਹਾਨੂੰ ਹਰ ਤਰ੍ਹਾਂ ਦੀ ਚੀਜ਼ ਮਿਲੇਗੀ ਔਰ ਜਿਹੜੇ ਭਾਈ ਕਹਿੰਦੇ ਆ ਫੋਨ ਕਰਕੇ ਅਕਸਰ ਜ਼ਿਆਦਾ ਲੋਕ ਪੁੱਛਦੇ ਹੈਗੇ ਨੇ ਕਿ ਭਾਈ ਇਹ ਤੁਸੀਂ ਜਿਹੜਾ ਰੇਟ ਦੱਸਿਆ ਵਾ ਇਸ 'ਤੇ ਕੋਈ ਪਿਆਰ ਮੁਹੱਬਤ ਹੋ ਜਾਂਦਾ ਭਾਈ ਪਿਆਰ ਮੁਹੱਬਤ ਵੀ ਜ਼ਰੂਰ ਹੋ ਜਾਂਦਾ ਵਾ ਮਗਰ ਜ਼ਿਆਦਾਤਰ ਲੋਕ ਜਿਹੜੇ ਨਾ ਪੁੱਛਦੇ ਕਿ ਰੇਟ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੱਸਦੇ ਪਏ ਹੋ ਉਸ ਰੇਟ 'ਤੇ ਸਾਨੂੰ ਮਿਲੇਗੀ ਕਿ ਨਹੀਂ ਮਿਲੇਗੀ ਅਸੀਂ ਉਸ ਰੇਟ 'ਤੇ ਵੀ ਦਿੰਦੇ ਉਸ ਤੋਂ ਮੁਨਾਸਬ ਵੀ ਕਰਕੇ ਦਿੰਦੇ ਮਗਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣਾ ਜਿਹੜਾ ਹੈਗਾ ਨਾ ਜੀ ਜਿਹੜੀ ਚੀਜ਼ ਦਾ ਰੇਟ ਤੁਹਾਨੂੰ ਦੱਸ ਦਿੱਤਾ ਨਾ ਅਸੀਂ ਉਸੇ ਰੇਟ 'ਤੇ ਤੁਹਾਨੂੰ ਦੇਣੀ ਉਹਦੀ ਵਜ੍ਹਾ ਕਿ ਅਸੀਂ ਮਟੀਰੀਅਲ ਦੇ ਵਿੱਚ ਫਰਕ ਨਹੀਂ ਕਰਨਾ ਦੋ ਨੰਬਰੀ ਨਹੀਂ ਕਰਨੀ ਆ ਹੱਕ ਲਾਲ ਦੀ ਖਾਣੀ ਥੋੜ੍ਹੀ ਖਾਣੀ ਔਰ ਅਸੀਂ ਇਹ 16 ਤਵੇ ਦੇ ਵਿੱਚ ਬਣਾਈ ਹੈ ਡਿਸਕ ਹੈਰੋ ਆਬਦ ਭਾਈ ਇਹਦੇ ਵਿੱਚ ਤੁਸੀਂ ਅਲੱਗ ਵੀ ਛੋਟਾ ਵੱਡਾ ਕਰ ਸਕਦੇ ਹੋ ਉਸ ਤੋਂ ਬਾਅਦ ਇਹਦਾ ਛੋਟਾ ਵੱਡਾ ਅਲੱਗ ਕਰਨ ਤੋਂ ਬਾਅਦ ਇਹਨੂੰ ਹੱਬਾਂ ਪਈਆਂ ਹੋਈਆਂ ਅੱਠ ਸਾਈਡ ਦੇ ਇਹਦੇ ਬੈਰੰਗ ਚੱਲਦੇ ਪਏ ਨੇ ਅੱਗੇ ਪਿੱਛੇ ਕਰਕੇ ਹੱਬਾਂ ਦਾ ਜਿਹੜਾ ਵੀ ਕਸਟਮਰ ਆਉਂਦਾ ਉਹਨੂੰ ਅਸੀਂ ਸਮਝਾ ਵੀ ਦਈਦਾ ਜੀ ਅਤੇ ਇਹ ਜਿਹੜਾ ਉਹਨਾਂ ਜੀ ਜ਼ਿਆਦਾ ਰੇਤਲੇ ਇਲਾਕੇ ਦੇ ਵਿੱਚ ਵੀ ਚੱਲਦੀ ਹੈ ਉਹ ਫਿਰ ਜਿਹੜਾ ਜ਼ਿਆਦਾ ਕਿਸਾਨ ਦੋਸਤ ਜਿਹੜਾ ਵਾ ਅਫੋਰਡ ਨਹੀਂ ਕਰ ਸਕਦਾ ਉਹ ਵੀ ਇਹ ਲੈ ਸਕਦਾ ਅਸੀਂ ਇਹਦਾ ਅੱਜ ਦਾ ਰੇਟ ਜਿਹੜਾ ਹੈਗਾ ਨਾ ਜੀ 20 ਸਤੰਬਰ 2022 ਦਾ ਇਹ ਅਸੀਂ ਦੇ ਰਹੇ ਹੈਗੇ ਹਾਂ 2,45,000 ਦੀ 2,40,000 ਰੁਪਏ ਤੱਕ ਅਸੀਂ ਇਹ ਦੇ ਦਿੰਦੇ ਹਾਂ ਫਾਈਨਲ ਠੀਕ ਆ ਜੀ ਇਸ ਤੋਂ ਇਲਾਵਾ ਅਗਰ ਕਿਸੇ ਕਿਸਮ ਦੀ ਇਨਫੋਰਮੇਸ਼ਨ ਲੈਣੀ ਆ ਤੁਸੀਂ ਮੇਰੇ ਮੋਬਾਈਲ ਨੰਬਰ 'ਤੇ 0345-7453-5858 0345-7454-5358 ਇਸ ਨੰਬਰ 'ਤੇ ਤੁਸੀਂ ਮੈਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ ਔਰ ਤੁਸੀਂ ਮੇਰੇ ਵਟਸਐਪ ਦੇ ਨੰਬਰ 'ਤੇ ਆਪਣਾ ਨਾਮ ਆਪਣੇ ਸ਼ਹਿਰ ਦਾ ਨਾਮ ਸੈਂਡ ਕਰਕੇ ਤੁਸੀਂ ਮੇਰੇ ਕੋਲ ਮਜ਼ੀਦ ਡਿਟੇਲ ਵੀ ਲੈ ਸਕਦੇ ਹੋ ਹਰ ਤਰ੍ਹਾਂ ਦੀ ਤੁਹਾਨੂੰ ਡਿਟੇਲ ਹਰ ਤਰ੍ਹਾਂ ਦੇ ਜ਼ਰਈ ਲਾ ਦੀ ਤੁਹਾਨੂੰ ਮਿਲੇਗੀ ਇਨਸ਼ਾਅੱਲਾ ਔਰ ਇਸ ਤੋਂ ਇਲਾਵਾ ਕਿਸੇ ਵੀ ਕਿਸਮ ਦਾ ਕੋਈ ਮਸਲਾ ਮਸਾਇਲ ਹੋਵੇ ਉਹ ਵੀ ਅਸੀਂ ਉਹਦੇ ਵਾਸਤੇ ਹਾਜ਼ਰ ਇੱਕ ਸੀਜ਼ਨ ਦੀ ਇਹਦੀ ਗਰੰਟੀ ਦੇਈਦੀ ਹੈ ਜੀ ਇੱਕ ਸੀਜ਼ਨ ਤੋਂ ਬਾਅਦ ਵੀ ਅਗਰ ਕੋਈ ਮਸਲਾ ਬਣ ਜਾਂਦਾ ਵਾ ਅਸੀਂ ਆਪਣੇ ਗਾਹਕ ਦੇ ਨਾਲ ਕਸਟਮਰ ਦੇ ਨਾਲ ਪੂਰਾ ਕਾਪਰੇਟ ਕਰੀਦਾ ਵਾ ਕਿ ਜਿੰਨਾ ਹੋ ਸਕਦਾ ਕਿ ਅਸੀਂ ਆਪਣੇ ਕਿਸਾਨ ਦੋਸਤ ਦਾ ਨੁਕਸਾਨ ਨਹੀਂ ਹੋਣ ਦੇਣਾ ਕਿਉਂਕਿ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਅੱਛੀ ਤੋਂ ਅੱਛੀ ਚੀਜ਼ ਬਣਾਈਏ ਅਸੀਂ ਅੱਛੀ ਚੀਜ਼ ਬਣਾਵਾਂਗੇ ਤਾਂ ਸਾਡਾ ਕਸਟਮਰ ਬਣਦਾ ਕਸਟਮਰ ਬਣਨ ਤੋਂ ਬਾਅਦ ਵੀ ਸਾਲ 2 ਸਾਲ ਬਾਅਦ 3 ਸਾਲ ਬਾਅਦ ਵੀ ਸਾਨੂੰ ਅੱਛੇ ਲਫ਼ਜ਼ਾਂ ਵਿੱਚ ਐਸੇ ਦੋਸਤ ਵੀ ਹੈਗੇ ਜਿਹੜੇ ਸਾਨੂੰ ਹਜੇ ਤੱਕ ਯਾਦ ਕਰਦੇ 10-10, 15-15 ਸਾਲ 20-20 ਸਾਲ ਹੋ ਗਿਆ ਔਰ ਸਾਡੇ ਕੋਲ ਸਮਾਨ ਲੈਂਦੇ ਪਏ ਨੇ ਅਲਹਮਦੁਲਿਲਾ ਉਹਨੂੰ ਦਿੰਦੇ ਪਏ ਹਾਂ ਅਸੀਂ ਅਤੇ ਔਰ ਬੜੇ ਅੱਛੇ ਤਰੀਕੇ ਨਾਲ ਸਾਡੇ ਨਾਲ ਉਹ ਚੱਲਦੇ ਪਏ ਆ ਅਗਰ ਕੋਈ ਮਸਲਾ ਮਸਾਇਲ ਹੋ ਜਾਂਦਾ ਮਸ਼ੀਨੀ ਦੇ ਵਿੱਚ ਉਹਦੇ ਵਾਸਤੇ ਅਸੀਂ ਪੂਰਾ ਕਾਪਰੇਟ ਕਰਦੇ ਜੀ ਇਸ ਤੋਂ ਇਲਾਵਾ ਕੋਈ ਮਜ਼ੀਦ ਮਾਲੂਮਾਤ ਲੈਣੀ ਹੈ ਤਾਂ ਉਹਦੇ ਵਾਸਤੇ ਤੁਸੀਂ ਫੋਨ ਨੰਬਰ ਮੇਰਾ ਨੋਟ ਕਰ ਲਿਆ ਜੇ ਉਹ ਤੁਹਾਨੂੰ ਫੋਨ ਨੰਬਰ 'ਤੇ ਮਿਲੇਗਾ ਜੀ ਜਜ਼ਾਕ ਅੱਲਾ ਅਸਲਾਮ ਅਲੈਕਮ ਜੀ